السلام عليكم ورحمة الله وبركاته، كيف حالكم؟ الله يحفظكم. كنت سكت في أثناء ما أنت بتكلم. مش ركيت بعد ركيت. هسه زليلا هيك هذا بيا بارش هوري زاد. تيو بچايا جيز لين. هسه زلي ناي كالي. ها؟ هو ده أنا بيجي ناي كيتي هسه أذان نبي. أذان ناي كالي. ها؟ ਕੱਲਾ ਦੀ ਰਹਿਮਤ ਹੋ ਗਈ ਥੋੜੀ ਜਿਹੀ ਪਹਿਲਾਂ ਨੇਰੀ ਆ ਕੇ ਹਵਾ ਹੋ ਚੱਲ ਕੇ ਤੇ ਹੁਣ ਬਾਰਿਸ਼ ਆ ਗਈ ਜਦਰੀ ਮਜ਼ੇ ਨਾਲ ਨਹਾਈ ਕਰਦਾ ਪਿਆ ਫਿਰ ਮੈਂ ਖੋਲ ਕੇ ਦਿੰਦੀ ਦਰਵਾਜ਼ਾ ਸਾਡੇ ਕੋਈ ਆ ਬਾਰਿਸ਼ ਇਸ ਲਈ ਮੈਂ ਹੁਣ ਠੰਡੇ ਬਣਾਉਣ ਲੱਗੀ ਹਾਂ ਪਕੌੜੇ ਬਣਾਉਣ ਲੱਗੀ ਹਾਂ ਬੇਸਣ ਮੈਂ ਛਾਣ ਕੇ ਇੱਧਰ ਰੱਖਿਆ ਹੋਇਆ ਅਤੇ ਇੱਧਰ ਮੇਰੇ ਕੋਲ ਹੈਗੇ ਆ ਆਲੂ ਅਤੇ ਟੋਕਰੀ ਦੇ ਵਿੱਚ ਮੈਂ ਧੋ ਕੇ ਲੈ ਕੇ ਆਈ ਹਾਂ ਪਿਆਜ਼ ਅਤੇ ਸਬਜ਼ ਮਿਰਚ ਮੈਨੂੰ ਰੋਜ਼ ਕੋਫੀ ਸਰਵਿਸ ਪਾਉਂਗੀ ਨਮਕ ਅੱਧਾ ਚਮਚ ਸੋਰੀ ਜਵੈਣ ਦਾ ਕਹਿ ਤਾ ਮੈਨੂੰ ਸੁੱਕਾ ਧਨੀਆ ਅਤੇ ਜ਼ੀਰਾ ਥੋੜ੍ਹਾ ਜਿਹਾ ਪਾਉਂਦਾ ਅੱਜ ਮੈਂ ਨਾ ਥੋੜ੍ਹੀ ਜਿਹੀ ਪਾਈ ਇਹ ਮੇਥੀ ਸੈਂਟਰ ਵਿੱਚ ਮਿਲਦੀ ਉਹ ਕਲਰ ਵਾਸਤੇ ਥੋੜ੍ਹੀ ਜਿਹੀ ਪਾਈ ਅੱਧਾ ਚਮਚ ਨਮਕ ਮਿਰਚਾਂ ਦਾ ਜਿਹਨੂੰ ਮਤਲਬ ਮੈਂ ਚੀਜ਼ਾਂ ਦੇ ਵਿੱਚ ਮਿਕਸ ਕਰੂੰਗੀ ਬੇਸਣ ਪਾ ਕੇ ਅਤੇ ਫਿਰ ਮੈਂ ਤੁਹਾਨੂੰ ਮਿਕਸ ਕਰਕੇ ਫਿਰ ਦਿਖਾਉਂਦੀ ਹਾਂ ਜੀ ਮੈਂ ਬਣਾ ਲਿਆ ਹੁਣ ਬੇਸਣ ਨਮਕ ਮਿਰਚ ਪਾ ਲਈ ਚਾਹੀਦੀ ਤੁਹਾਨੂੰ ਬਿਲਕੁਲ ਸਹੀ ਹੈ ਇਹਨੂੰ ਮੈਂ ਜ਼ਰਾ ਸਾਫ ਰੱਖਿਆ ਵਾ ਕਿਉਂਕਿ ਫਿਰ ਨਮਕ ਮਿਰਚ ਪਾਈ ਹੋਣੀ ਜ਼ਰਾ ਪਤਲਾ ਹੋ ਜਾਣਾ ਹੁਣ ਪੰਜ ਮਿੰਟ ਮੈਂ ਜ਼ਰਾ ਖਲਾ ਦਿੰਦੀ ਨਾਲੇ ਜ਼ਰਾ ਸਹੀ ਹੋ ਜਾਵੇ ਬੇਸਣ ਖੁੱਲ ਜਾਂਦਾ ਜ਼ਰਾ ਬਹੁਤ ਪਿਆਰਾ ਹੋ ਜਾਂਦਾ ਫਿਰ ਬੇਸਣ ਅਤੇ ਮੈਂ ਇੱਕ ਦਫਾ ਨਾ ਉਹਨੇ ਦੇ ਰਸ ਬਣਾਉਣ ਨਵਾ ਲਿਆ ਆਪਣੇ ਬੇਟੇ ਨੂੰ ਬਾਰਿਸ਼ ਹੋਈ ਆ ਉਹਨੇ ਨਾਤਾ ਸੀਗਾ ਨਵਾ ਕੇ ਅਤੇ ਫਿਰ ਮੈਂ ਬਾਅਦ 'ਚ ਆ ਕੇ ਪਕੌੜੇ ਬਣਾਉਂਗੀ ਉਹਨੇ ਗਰਮੀਆਂ ਦਾ ਬੇਸਣ ਆਪਣੀ ਕਤਾਰ 'ਚ ਆ ਜਾਵੇ ਖੁੱਲ ਜਾਵੇ ਅਤੇ ਤੋਂ ਬਾਅਦ ਫਿਰ ਪਕਾਉਂਦੇ ਬਣਾਉਂਦੇ ਪਕੌੜੇ ਤਾਂ ਗਏ ਆ ਪੰਨ ਅਤੇ ਨਾਲ ਕੈਚਪ ਅਤੇ ਪਕੌੜੇ ਚਾਹ ਬਣਾਉਣੀ ਸੀ ਹੁਣ ਚਾਹ ਨਹੀਂ ਬਣਾਉਣੀ ਫਿਰ ਮੈਂ ਗਰਮੀ ਹੈਗੀ ਆ ਇਸ ਲਈ ਮੈਂ ਚਾਹ ਨਹੀਂ ਬਣਾਈ ਤਾਂ ਨਾਲ ਕੈਚਪ ਫਿਰ ਮੈਂ ਲੈ ਲਈ ਕੇਸ ਭੈਣ ਭਰਾ ਨੂੰ ਪਸੰਦ ਹੋਵੇ ਆ ਕੇ ਖਾ ਸਕਦਾ ਵੈਲਕਮ ਜੀ ਹੁਣ ਸਾਡੀ ਵੀਡੀਓ ਨੂੰ ਦੇਖਣ ਤੋਂ ਬਾਅਦ ਲਾਈਕ ਕਰੋ ਕਮੈਂਟ ਕਰੋ ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮਿਹਰਬਾਨੀ ਹੋਵੇਗੀ ਬਹੁਤ ਬਹੁਤ ਸ਼ੁਕਰੀਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ ਫਿਰ ਮੁਲਾਕਾਤ ਕਰਾਂਗੇ ਕੱਲ੍ਹ ਤੱਕ ਲਈ ਇਜਾਜ਼ਤ ਦੀਜੀਏ ਅੱਲਾਹ ਹਾਫਿਜ਼ ਨੋ ਬਲੋਕ